ਜ਼ਿਲ੍ਹਾ ਮਾਨਸਾ ਦੇ ਪਿੰਡ ਕੋਟਰਾ ਕਲਾਂ ਦੇ ਪੰਜਾਬੀ ਗਾਇਕ ਕੰਵਰ ਚਹਿਲ ਦਾ ਅੰਤਮ ਸੰਸਕਾਰ ਉਹਨਾਂ ਦੇ ਪਿੰਡ ਵਿੱਚ ਕੀਤਾ ਗਿਆ। ਕੰਵਰ ਚਹਿਲ ਲੀਵਰ ਦੀ ਬਿਮਾਰੀ ਦੇ ਨਾਲ ਪੀੜਿਤ ਸਨ। ਜ਼ਿਕਰਯੋਗ ਹੈ ਕਿ ਉਹਨਾਂ ਦੇ ਅੰਤਮ ਸੰਸਕਾਰ ਦੇ ਵਿੱਚ ਕਈ ਨਾਮੀ ਹਸਤੀਆਂ ਮੌਜੂਦ ਰਹੀਆਂ। ਪਟਿਆਲਾ ਦੇ ਨਾਭਾ ਤੋਂ ਉਹਨਾਂ ਨੇ ਸਿੱਖਿਆ ਪ੍ਰਾਪਤ ਕੀਤੀ, ਜਿਸ ਤੋਂ ਬਾਅਦ ਉਹ ਵਿਦੇਸ਼ ਚਲੇ ਗਏ ਸਨ। ਉੱਥੇ ਉਹ ਲੀਵਰ ਦੀ ਬਿਮਾਰੀ ਤੋਂ ਪੀੜਿਤ ਹੋ ਗਏ, ਜਿਸ ਤੋਂ ਬਾਅਦ ਇਲਾਜ ਦੇ ਲਈ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਪੰਜਾਬ ਲੈ ਕੇ ਆਇਆ। ਇੱਥੇ ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਗਾਇਕ ਦੇ ਦੇਹਾਂਤ ਦੀ ਖਬਰ ਮਿਲਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਪੈਦਾ ਹੋ ਗਿਆ। ਹਰ ਇੱਕ ਦੀਆਂ ਅੱਖਾਂ ਨਮ ਨਜ਼ਰ ਆਈਆਂ। ਬਿਊਰੋ ਰਿਪੋਰਟ, ਅੱਜ ਦੀ ਆਵਾਜ਼। ਸਤਿ ਸਿੰਘ ਓਡਾ ਕਲਾਂ, ਇਸ ਪਰਿਵਾਰ ਨਾਲ ਸਾਡਾ ਬਹੁਤ ਹੀ ਅੱਛਾ ਲਗਾਓ ਹੈ। ਜੋ ਸਾਡੇ ਵੱਡੇ ਭਾਈ ਸਾਹਿਬ ਨੇ, ਚੇਅਰਮੈਨ ਸਾਹਿਬ, ਉਹ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਰਹਿ ਚੁੱਕੇ, ਪਹਿਲਾਂ 2 ਵਾਰ ਸਰਪੰਚ ਰਹਿ ਚੁੱਕੇ। ਉਹਨਾਂ ਦਾ ਭਾਈ ਦਾ ਬੇਟਾ ਸੀ, ਬੇਟੇ ਦਾ ਪੋਤਾ ਸੀਗਾ, ਅਤੇ ਇਹ ਬਾਹਰ ਆਪਣੇ ਨਾਭਾ ਪੜ੍ਹੇ ਹੈ। ਨਾਭਾ ਪੜ੍ਹ ਕੇ ਫਿਰ ਇਹ ਕੈਨੇਡਾ ਚਲੇ ਗਏ। ਬਹੁਤ ਹੀ ਅੱਛਾ ਸੁਭਾਅ ਸੀ। ਅਸੀਂ ਖੇਡਾਂ ਦੇ ਵਿੱਚ ਵੀ ਇਹਨਾਂ ਨੂੰ ਬੁਲਾਉਂਦੇ, ਕਈ ਵਾਰੀ ਇੱਥੇ ਟੂਰਨਾਮੈਂਟ ਕਰਾਉਂਦੇ। ਉੱਥੇ ਬੜਾ ਸਾਨੂੰ ਪਰਿਵਾਰ ਦਾ ਸਹਿਯੋਗ ਮਿਲਦਾ। ਬਹੁਤ ਹੀ ਅੱਛਾ ਪਰਿਵਾਰ ਹੈ, ਬਹੁਤ ਹੀ ਸਾਨੂੰ ਨਗਰ ਨੂੰ ਅਤੇ ਸਾਰੇ ਵਾਸੀਆਂ ਨੂੰ ਬਹੁਤ ਘਾਟਾ ਪਿਆ ਇਸ ਬੱਚੇ ਦਾ। ਬਹੁਤ ਹੀ ਹੋਣਹਾਰ ਬੱਚਾ ਸੀ, ਜੋ ਕਿ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ ਸਾਡੇ ਨਗਰ ਨੂੰ, ਸਾਡੇ ਪਰਿਵਾਰ ਨੂੰ। ਅਸੀਂ ਸਾਰੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹਾਂ, ਇਸ ਦੁੱਖ ਦੀ ਘੜੀ 'ਚ ਖੜ੍ਹੇ ਹਾਂ। ਜੋ ਸਾਨੂੰ ਇਹ ਨਗਰ ਨੂੰ ਬਹੁਤ ਹੀ ਹੋਣਹਾਰ ਬੱਚਾ, ਜੋ ਇਹਨੇ ਉਹ ਅੱਗੇ ਪਲੰਘਾਂ ਪੁੱਟਣੀਆਂ ਸੀਆਂ, ਉਹ ਜੋ ਸਾਥੋਂ ਪਰਮਾਤਮਾ ਨੇ ਹੱਥਾਂ 'ਚ ਖੋ ਲਿਆ। ਧੰਨਵਾਦ ਜੀ। ਭਾਅ ਜੀ ਕੀ ਨਾਮ? ਮੇਰਾ ਨਾਮ ਗਗਨਦੀਪ ਹੈ ਜੀ। ਗਗਨਦੀਪ ਜੀ, ਕੀ ਨਾਮ ਸੀ ਲੜਕੇ ਦਾ, ਕਿੱਥੋਂ ਦਾ ਰਹਿਣ ਵਾਲਾ, ਸਾਰੀ ਕੀ ਸੀਗੀ ਜਾਣਕਾਰੀ? ਇਹ ਬੇਟਾ ਮੇਰਾ ਭਤੀਜ ਸੀਗਾ ਜੀ, ਠੀਕ, ਕਨਵਰ ਚਹਿਲ ਵੱਲੋਂ। ਅਤੇ ਪਹਿਲਾਂ ਇੱਥੇ ਪਿੰਡ ਹੀ ਰਹਿੰਦੇ ਸੀਗੇ, ਨਾਭਾ ਪਟਿਆਲਾ ਪੜ੍ਹੇ ਨੇ, ਉਦੋਂ ਬਾਅਦ ਐਗਰੀਕਲ ਆਪਣੀ ਯੂਨੀਵਰਸਿਟੀ ਲੁਧਿਆਣਾ ਗੜਵਾਸੂ PVSC ਐਗਰੀਕਲਚਰ, ਉਦੋਂ ਬਾਅਦ ਕਨੇਡਾ ਸ਼ਿਫਟ ਹੋ ਗਏ ਮੱਲੋ। ਅਤੇ ਸਿੰਗਿੰਗ ਲਾਈਨ 'ਚ ਵੀ ਹੈਗੇ ਸੀ, ਐਨੀਮਲ ਡਾਕਟਰ ਵੀ ਹੈਗੇ ਸੀ ਮੱਲੋ, ਅਤੇ ਕਲੀਨਿਕ ਹੈਗਾ ਸੀ ਕਨੇਡਾ ਆਪਦਾ, ਅਤੇ ਵਧੀਆ ਚੱਲ ਰਿਹਾ ਸੀ। ਕੋਈ ਇਨਫੈਕਸ਼ਨ ਥੋੜ੍ਹੀ ਮੋਟੀ ਹੋਈ ਲੀਵਰ ਦੀ ਮੱਲੋ, ਉਹਦੇ ਕਰਕੇ ਮਤਲਬ ਕਿ ਫੋਰਨ ਵੀ ਟ੍ਰੀਟਮੈਂਟ ਕਰਵਾਇਆ, ਵਿਦਾਂਤਾ ਵੀ ਕਰਵਾਇਆ ਮਤਲਬ, ਹੈ ਨਾ। ਅਤੇ ਉਦੋਂ ਬਾਅਦ ਪਰ ਚਲੋ ਕੋਈ ਫੋ ਪਿਆ ਨਹੀਂ ਮਤਲਬ। ਇਹ ਹੈ, ਇੱਕ ਪਿੰਡ ਕੌਣ ਰਹਿੰਦਾ ਸੀਗਾ? ਅਤੇ ਪਿੰਡ ਪ੍ਰੋਪਰ ਸਾਰੇ ਰਹਿੰਦੇ ਸੀ, ਤਾਈ ਜੀ ਵੀ ਰਹਿੰਦੇ ਸੀ, ਬਾਈ ਜੀ ਆਉਂਦੇ ਜਦੋਂ ਆਉਂਦੇ ਸੀ ਕਨੇਡਾ ਤੋਂ, ਹੈ ਨਾ, ਸਾਰੇ ਇੱਥੇ, ਜਾਂ ਲੁਧਿਆਣਾ ਵੀ ਰਹਿੰਦਾ ਸੀ ਕਵਰ ਮੰਨ ਲਓ, ਅਤੇ ਸਾਰੇ ਪ੍ਰੋਪਰ ਸਾਰੇ ਇੱਥੇ ਕੋਟੜਾ ਆਉਂਦੇ ਸੀ, ਸਾਰੇ ਹੀ ਪਰਿਵਾਰ ਆਉਂਦਾ ਸੀ ਜਦੋਂ ਲੁਧਿਆਣੇ ਆਉਂਦੇ ਸੀ ਮੰਨ ਲਓ, ਹੈ ਨਾ। ਅਤੇ ਕੋਟੜੇ ਉਹਨਾਂ ਨੇ ਆਉਣਾ ਹੀ ਆਉਣਾ, ਜਦੋਂ ਵੀ ਆਉਣਾ, ਪਟਿਆਲਾ ਵੀ ਰਹੇ ਨੇ, ਨਾਭਾ, ਲੁਧਿਆਣਾ, ਮੰਨ ਲਓ ਸਾਰੇ ਆਪਣੇ ਕੋਟੜੇ ਦਾ ਖਾਸ ਕਰਕੇ ਆਉਣੇ ਹੀ ਆਉਣੇ। ਕਾਫੀ ਲਗਾ ਸੀ ਪਿੰਡ ਨਾਲ, ਪੂਰਾ ਜ਼ਿਆਦਾ ਲਗਾ ਸੀ ਮੰਨ ਲਓ। ਆਉਂਦੇ ਸੀ, ਮਿਲਦੇ ਸੀ? ਮਿਲਦੇ ਸੀ, ਹਾਂ, ਬਹੁਤ ਮੰਨ ਲਓ ਖੁੱਲ੍ਹਾ ਵਧੀਆ ਸੁਭਾਅ ਸੀ ਮੰਨ ਲਓ, ਹੈ ਨਾ। ਚੰਗੀ ਨੇਚਰ ਸੀ, ਚਾਚੇ ਨੂੰ ਚਾਚਾ, ਹੈ ਨਾ, ਪਿਓ ਨੂੰ ਪਿਓ, ਬੀਹੀ ਨੂੰ, ਪਿੰਡ ਨੂੰ ਭੈਣ ਭਰਾ, ਜਿਹੜਾ ਵੀ ਪਿੰਡ ਦਾ ਕੋਈ ਮਿਲਦਾ, ਨਿਮਰਤਾ ਮੰਨ ਲਓ, ਹੈ ਨਾ, ਹਰ ਇੱਕ ਨੂੰ ਸਤਿ ਸ਼੍ਰੀ ਅਕਾਲ, ਹਰ ਇੱਕ ਨਾਲ ਹੱਸ ਖੇਡ ਕੇ ਮਿਲਣਾ, ਗਾਉਂਦੇ ਹੀ ਰਹਿਣਾ ਮੰਨ ਲਓ, ਹੈ ਨਾ, ਹਰ ਟਾਈਮ ਮੰਨ ਲਓ ਖੁਸ਼ੀ, ਕੋਈ ਡਿਪਰੈਸ਼ਨ ਨਹੀਂ, ਕੋਈ ਕਿਸੇ ਤੋਂ ਮੰਨ ਲਓ ਕੋਈ ਪ੍ਰੈਸ਼ਰ ਨਹੀਂ, ਖੁੱਲ੍ਹਾ ਖੁੱਲ੍ਹਾ ਆਜ਼ਾਦ ਬੰਦਾ, ਆਜ਼ਾਦ ਪੰਛੀ ਸੀ ਜਮਾ ਮੰਨ ਲਓ।